ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰਾ ਕੀਆ ਮਿੱਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਅਕਾਲ ਪੁਰਖ ਦਾ ਭਾਣਾ ਮੰਨਣ ਵਾਲੇ ਸਿੱਖਾਂ ਦੇ ਤਾਜ, ਸ਼ਹੀਦਾਂ ਦੇ ਸਿਰਤਾਜ, ਪੰਚਮ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਅਦੁੱਤੀ ਸ਼ਹਾਦਤ ਨੂੰ ਅੱਜ ਪੂਰੇ 413 ਵਰੇ ਹੋ ਚੁੱਕੇ ਨੇ। ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਜੇਠ ਦੇ ਮਹੀਨੇ ਤਪਦੀ ਗਰਮੀ ਵਿੱਚ ਤੱਤੀ ਤਵੀ 'ਤੇ ਬਿਠਾ ਕੇ ਸੀਸ ਉੱਪਰ ਤੱਤੀ ਰੇਤਾ ਪਾਈ ਗਈ। ਪਰ ਇੰਨੇ ਤਸੀਹਿਆਂ ਦੇ ਬਾਵਜੂਦ ਵੀ ਗੁਰੂ ਸਾਹਿਬ ਨੇ ਇਹ ਮੰਨਣ ਦੀ ਬਜਾਏ ਸਿਰਫ ਅਤੇ ਸਿਰਫ ਅਕਾਲ ਪੁਰਖ ਦੇ ਭਾਣੇ ਨੂੰ ਹੀ ਮੰਨਿਆ। ਅਤੇ ਆਓ ਅੱਜ ਅਸੀਂ ਇੱਥੋਂ ਦੇ ਪ੍ਰਬੰਧਕਾਂ ਨਾਲ, ਇੱਥੋਂ ਦੇ ਸੇਵਾਦਾਰਾਂ ਨਾਲ ਅਤੇ ਸੰਗਤ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਗੁਰੂ ਅਰਜਨ ਦੇਵ ਜੀ ਦੀ ਅਦੁੱਤੀ ਸ਼ਹਾਦਤ ਬਾਰੇ ਕੀ ਕਹਿਣਾ ਹੈ। ਅਤੇ ਆਓ ਇੱਥੋਂ ਦੇ ਪ੍ਰਬੰਧਕਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਗੁਰੂ ਅਰਜਨ ਦੇਵ ਜੀ, ਸ਼ਹੀਦਾਂ ਦੇ ਸਰਤਾਜ, ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦਾ ਜੋ ਸ਼ਹੀਦੀ ਗੁਰਪੁਰਬ ਗੁਰੂ ਨਾਨਕ ਦਰਬਾਰ ਅਰਬਨ ਸਟੇਟ ਫੇਸ 1 ਦੇ ਵਿੱਚ ਮਨਾਇਆ ਜਾ ਰਿਹਾ ਹੈ, ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹੀਦੀ ਦਾ ਜੋ ਕਾਰਨ ਸੀ, ਇੱਕ ਤਾਂ ਨਾਮ ਬਾਣੀ ਦਾ ਜਹਾਜ਼ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਜੋ ਤਿਆਰ ਕੀਤਾ, ਕਿਉਂਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨਮਾਨਾ, ਪ੍ਰਤੱਖ ਗੁਰੂ ਨਿਸਤਾਰੇ। ਸੋ ਇਹ ਜੋ ਬਾਣੀ ਦਾ ਜਹਾਜ਼ ਤਿਆਰ ਕੀਤਾ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਸੋ ਕਈਆਂ ਨੇ ਇਹਨੂੰ ਪ੍ਰਵਾਨ ਨਾ ਕੀਤਾ, ਕਿਉਂਕਿ ਇਹ ਸਾਂਝਾ ਗ੍ਰੰਥ ਸੀ। ਕਈ ਭੁਲੇਖੇ ਪਾਏ ਗਏ, ਕਈਆਂ ਨੇ ਕਿਹਾ ਇਹਦੇ 'ਚ ਹਜ਼ਰਤ ਮੁਹੰਮਦ ਦੀ ਬਾਣੀ ਨਹੀਂ ਲਿਖੀ, ਹੋਰ ਕਈ ਸ਼ਿਕਾਇਤਾਂ ਕੀਤੀਆਂ। ਸੋ 22 ਧਾਰ ਦੇ ਰਾਜਿਆਂ ਨੇ ਜਾਂ ਹੋਰ ਵੀ ਕਈ ਹਿੰਦੂ ਰਾਜਿਆਂ ਨੇ, ਜਿਵੇਂ ਕਿ ਚੰਦੂ ਦਾ ਕਾਰਨ ਬਣਿਆ, ਸੋ ਜਹਾਂਗੀਰ ਨੇ ਆਪਣੇ ਸਿਰ 'ਤੇ ਨਾਂ ਲੈਂਦੇ ਹੋਏ, ਸੋ ਇਹ ਜਿੰਨਾ ਇਹ ਇਲਜ਼ਾਮ ਸੀ ਇਹ ਚੰਦੂ 'ਤੇ ਲਾਉਣਾ ਕੀਤਾ, ਅਤੇ ਚੰਦੂ ਨੇ ਇਸ ਨੂੰ ਕੀਤਾ ਵੀ, ਬਾਖੂਬੀ ਨਿਭਾਇਆ ਵੀ, ਕਿਉਂਕਿ ਜਹਾਂਗੀਰ ਨਹੀਂ ਸੀ ਚਾਹੁੰਦਾ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਨਾ, ਕਿਉਂਕਿ ਇਹ ਸਾਰਾ ਇਸਲਾਮੀਅਤ 'ਤੇ ਗੱਲ ਆਉਂਦੀ ਸੀ। ਚੰਦੂ ਦੀ ਧੀ ਦਾ ਰਿਸ਼ਤਾ ਮੋੜਨਾ ਇਹ ਕਾਰਨ ਬਣ ਗਿਆ, ਕਿਉਂਕਿ ਚੰਦੂ ਨੇ ਆਪਣੇ ਘਰ ਨੂੰ ਉੱਚਾ ਸਮਝਿਆ, ਗੁਰੂ ਘਰ ਨੂੰ ਮੋਰੀ ਸਮਝਿਆ। ਸੰਗਤਾਂ ਨੇ ਇਹ ਪ੍ਰਵਾਨ ਨਾ ਕਰਦਿਆਂ ਹੋਇਆਂ ਚੰਦੂ ਦੀ ਧੀ ਦਾ ਰਿਸ਼ਤਾ ਗੁਰੂ ਕੀਆ, ਸੰਗਤਾਂ ਨੇ ਗੁਰੂ ਸਾਹਿਬ ਨੂੰ ਕਿਹਾ ਵੀ ਇਹਨੂੰ ਨਾ ਕੀਤੀ ਜਾਵੇ, ਇਹ ਰਿਸ਼ਤਾ ਨਹੀਂ ਕਰਨਾ, ਇਹ ਨਹੀਂ ਪ੍ਰਵਾਨ, ਕਿਉਂਕਿ ਸੰਗਤ ਦੀ ਜਿਹੜੀ ਗੱਲ ਗੁਰੂ ਸਾਹਿਬ ਜੀ ਕਦੇ ਮੋੜ ਨਹੀਂ ਸਨ ਸਕਦੇ, ਉਹ ਰਿਸ਼ਤਾ ਨਹੀਂ ਪ੍ਰਵਾਨ ਕੀਤਾ ਗਿਆ। ਚੰਦੂ ਨੂੰ ਇਸ ਗੱਲ ਦਾ ਬਹੁਤ ਗੁੱਸਾ ਸੀ, ਕਿਉਂਕਿ ਚੰਦੂ ਨੇ ਗੁਰੂ ਘਰ ਨੂੰ ਮੋਰੀ ਦੱਸਿਆ, ਆਪਣੇ ਆਪ ਨੂੰ ਚਵਾਰਾ ਦੱਸਿਆ। ਇਹ ਕਾਰਨ ਸਨ ਸ਼ਹੀਦੀ ਦੇ। ਅਤੇ ਚੰਦੂ ਦੇ ਜਹਾਂਗੀਰ ਨੇ ਗੁਰੂ ਅਰਜਨ ਦੇਵ ਜੀ ਨੂੰ ਚੰਦੂ ਦੇ ਹਵਾਲੇ ਕਰਤਾ, ਇਹ ਜਿਹੜਾ ਸੀ ਕਾਰਨ ਇਸ ਕਰਕੇ ਬਣਿਆ ਕਿ ਉਹਦੀ ਧੀ ਦਾ ਰਿਸ਼ਤਾ ਜਦੋਂ ਮੋੜਿਆ ਗਿਆ, ਉਹਦੇ ਦਿਲ ਵਿੱਚ ਇਸ ਗੱਲ ਦਾ ਭਾਰੀ ਰੋਸ ਸੀ, ਭਾਰੀ ਗੁੱਸਾ ਸੀ ਕਿ ਮੇਰੀ ਸਮੇਂ ਦੀ ਜੋ ਸਮੇਂ ਦੇ ਨਾਲ ਰਿਸ਼ਤੇਦਾਰ, ਭੈਣ ਭਰਾ, ਸਾਕ ਸੰਬੰਧੀ, ਉਹਨਾਂ ਦੇ ਵਿੱਚ ਬਹੁਤ ਵੱਡੀ ਉਹਦੀ ਇਨਸਲਟ ਹੋਈ, ਇਸ ਕਰਕੇ ਉਹਨੇ ਇਹ ਬਦਲਾ ਲਿਆ ਗਿਆ। ਸੋ ਉਹਨਾਂ ਨੂੰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ 'ਤੇ ਬੈਠਣ ਦਾ ਹੁਕਮ ਜੋ ਸੁਣਾ ਦਿੱਤਾ, ਤੱਤੀ ਤਵੀ 'ਤੇ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ, ਤੇਰਾ ਭਾਣਾ ਮਿੱਠਾ ਲੱਗਾ, ਹਰਨਾਮ ਪਦਾਰਥ ਨਾਨਕ ਮੰਗਾ ਦੇ ਮਹਾਂਵਾਕ ਅਨੁਸਾਰ ਉਹ ਤੱਤੀ ਤਵੀ 'ਤੇ ਚੌਂਕੜਾ ਮਾਰ ਕੇ ਬੈਠ ਗਏ। ਉੱਤੋਂ ਅੱਗ ਤੇਜ਼, ਉੱਤੋਂ ਤੱਤਾ ਰੇਤਾ, ਉੱਤੋਂ ਸੜਦੀ ਬਲਦੀ ਧੁੱਪ, ਉੱਤੋਂ ਤੱਤਾ ਰੇਤ। ਸੋ ਉਹ ਭੁਜਾ ਸਿਰ ਵਿੱਚ ਪਾ ਰਿਹਾ ਸੀ, ਪਰ ਉਹ ਸ਼ਾਂਤੀ ਦੇ ਸੋਮੇ ਅਡੋਲ ਤੱਤੀ ਤਵੀ 'ਤੇ ਚੌਂਕੜਾ ਲਾ ਕੇ ਬੈਠੇ ਰਹੇ। ਉਹਨਾਂ ਨੇ ਇਹੀ ਗੱਲ ਕਹੀ, ਤੇਰਾ ਕੀਆ ਮਿੱਠਾ ਲੱਗਾ, ਹਰਨਾਮ ਪਦਾਰਥ ਨਾਨਕ ਮੰਗਾ। ਕਿ ਬਾਬਾ ਜੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਤੋਂ ਜਗ੍ਹਾ ਜਗ੍ਹਾ 'ਤੇ ਛਬੀਲ ਦੇ ਲੰਗਰ ਲਗਾਏ ਜਾਂਦੇ ਨੇ, ਅਤੇ ਥੋੜ੍ਹੀ ਜਗ੍ਹਾ ਤੋਂ ਹੀ ਜਾ ਕੇ ਜਿਵੇਂ ਕਿ ਅਰਬਨ ਸਟੇਟ ਦੀ ਆਪਾਂ ਗੱਲ ਕਰੀਏ ਤਾਂ 4 ਗੁਰਦੁਆਰੇ ਨੇ, ਅਤੇ ਉੱਥੇ ਹੀ ਛਬੀਲ ਦੇ ਲੰਗਰ ਚੱਲ ਰਹੇ ਨੇ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਤੁਹਾਨੂੰ ਨਹੀਂ ਲੱਗਦਾ ਕਿ ਗਰਮੀ ਦੇ ਪੂਰੇ ਮਹੀਨੇ ਵਿੱਚ ਛਬੀਲ ਦੇ ਲੰਗਰ ਲੱਗਣੇ ਚਾਹੀਦੇ ਨੇ? ਸੋ ਮੈਂ ਇਸ ਦੇ ਹੱਕ ਵਿੱਚ ਵੀ ਹਾਂ, ਪਰ ਇਹ ਨਹੀਂ ਵੀ ਇੱਕ ਦਿਨ ਹੀ ਆਪਾਂ ਛਬੀਲ ਲਾਉਣੀ ਹੈ, ਕਿਉਂਕਿ ਛਬੀਲ ਦਾ ਜਿਹੜਾ ਕਾਰਨ ਸੀ ਉਹ ਪੁਰਾਤਨ ਚੱਲਦਾ, ਉਸ ਸਮੇਂ 'ਤੇ ਦੂਰ ਦੁਰਾਡੇ ਸ਼ਹਿਰ ਹੁੰਦੇ ਸਨ, ਇਸ ਕਰਕੇ
पानी का जो लंगर छबील लगाई जाती सी अज ये नहीं आप एक किलोमीटर के चार छबीला लगिया हो सो फर्ज तो यह साडा बनता है असी गुरु अर्जन देव जी नूं याद करते हुए रोज़ अपनी ये कमेटियां नाल समझौता करिए कि अज असी लंगर लाइए छबील का कल कोई होर लावे वैसे तो साडा रोज़ ही बनता है रोज़ ही छबीला चलन ते नाल बाणी दी छबीला चलन ये भी सब तो वड्डी गल अर्जन देव जी की उचारी हुई बाणी है सुखमनी साहब सुखमनी साहब के पाठ होंगे ने इस बारे तुसी की कहना चाहोगे हरेक गुरुद्वारा साहब विच होंगे सो ये गुरु साहब जी की बख्शिश परंपरा कई लोग इनू चलीसा कहते हैं मैं इनू चलीसा नहीं कहांगा क्योंकि चलीसा साडे धर्म के शब्द ही नहीं है चलीसे का क्योंकि गुरु अर्जन देव जी याद करते आप लड़ीवार श्री सुखमनी साहब जी के पाठ कह सकते हैं क्योंकि नॉर्मल जी गल है हरेक कितने यही वेखन होंगे कि इतने चलिया चलता पाया इतने ये लंगर लगे इतने अज आप मत्था टेकन जाना है हमेशा यही वेखन चाहता इसका मतलब कि सिर्फ लंगर छकन ही असं उत्थे जाने सो जिथे आप सानू गुरु नानक साहब जी ने जो परंपरा दिती है क्योंकि लंगर दौलत वंडी है रस अमृत खीर घियाली लंगर साडा एक फर्ज बनता है क्योंकि नित रसोई तेरिया घ्यो मैदा खाण साडा तो रोज़ जिथे पेट की पूर्ति लई आपां ये लंगर तैयार करते हैं सो जो आत्मक खुराक साडी बाणी है बाणी गुरु गुरु है बाणी विच बाणी अमृत सारे गुरबाणी कहे सेवक जन मानना प्रतख गुरु निस्तार ते लास्ट च मैं पूछना चाहूँगी कि ठंडे जल की छबील है क्यों लगाई जाती है इसका मेन कारण की है सो ये जो अपने अपने विद्वाना की राय भी गुरु अर्जन देव जी दे इस जिमें वो तत्ती तवी तो बैठे उन्होंने ये अलग अलग के है कई ने तो इनू चंदू की नूह नाल भी जोड़ना किया मैं इसके नाल जोड़ना नहीं चाहता क्योंकि ये समय की गल सी पुरातन समय तो चलती आ रही है सो सिखी की मर्यादा है भी छबील लाना चाहे सिंपल जल हो चाहे उस चीनी पा के छबील ला लीए गुरु नानक का एक घर है क्योंकि लंगर दे विच पानी भी है छबीला भी ने सब कुछ है मर्यादा वाली गल तो नहीं मैं कह सकता एक साडे पेट की पूर्ति है सानू इहदी जरूरत है अज दे जूथ अज दे नौजवान पीढ़ी नू की मैसेज देना चाहूँगा मैं अज दी नौजवान पीढ़ी नू इह मैसेज देना चाहवागा गुरु नानक तो लैके गुरु अर्जन देव जी महाराज ते दसम पिता गुरु गोबिंद सिंह महाराज जिन्हां ने यह बूटा चलाया गुरु नानक ने शुरू किया इनू 10 जामे लग गए तैयार करन तक सो जिहड़ा मारिया सिक्का जगत विच नानक निर्मल पंथ चलाया जो गुरु नानक ने निर्मल पंथ की शुरुआत की सो इनू दसम पातशाह 10 पातशाहियां तक दसवें गुरु गोबिंद सिंह महाराज ने इहदा नाम कन्वर्ट करता खालसे विच ते कह दिता वाहिगुरु जी का खालसा वाहिगुरु जी की फतेह जिमें कि तुहानू इह शहादत का पता है पर कुछ बच्चों इत्थे गुरु अर्जन देव जी की शहादत बारे पता नहीं है तो तुसी उन्हां छोटे बच्चों नू तुसी अपनी उम्र के बच्चों नू की मैसेज देना चाहोगे मैं सारे नू यही मैसेज देना चाहना कि जे असी सिख धर्म नू बिलोंग करते हैं तो सानू सिखी सिख इतिहास बारे सब कुछ पता होना चाहिए कि साडे गुरुआं ने साडी सिखी लई की कीता ते उन्होंने किवें अपनी जान दी परवाह करे बिना सिख धर्म लई शहीद हो गए तुहानू पता लग ही गया होगा कि गुरु अर्जन देव जी नू क्यों शहीद किया गया सी उन्हां दी शहादत दे की कारण सन ते लास्ट विच मैं भी सारे नू यही अपील करना चाहांगी कि अपने बच्चों नू सिक्खी बारे दसो 10 गुरु साहिबाना बारे जरूर दसो तद तक मैनू मनिंदर कौर नू दो इजाजत वाहिगुरू जी का खालसा वाहिगुरू जी की फतेह।